ਵੈਲਕਮ ਟੂ ਸਟੱਡੀ ਸ਼ੌਕਰਸ ਹੇਅਰ ਸਟੱਡੀ ਬਿਕਮਸ ਈਜ਼ੀਅਰ। ਆਪਾਂ ਫਿਰ ਤੋਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਤੇ ਬਹੁਤ ਹੀ ਵੱਡੀ ਇਨਫੋਰਮੇਸ਼ਨ ਜਿਹੜੀ ਕਿ ਰਿਲੇਟਡ ਹੈ 3704 ਮਾਸਟਰ ਕੈਡਰ ਦੇ ਅਸਾਮੀਆਂ ਦੇ ਰਿਲੇਟਡ। ਤਾਂ ਦੇਖਦੇ ਹਾਂ ਕੀ ਨਿਊਜ਼ ਹੈਗੀ ਹੈ ਇਹ। ਜਿਵੇਂ ਤੁਸੀਂ ਦੇਖ ਸਕਦੇ ਹੋ ਆਪਣੇ ਸਾਹਮਣੇ ਜਿਹੜਾ ਲੈਟਰ ਹੈਗਾ ਉਹ ਓਪਨ ਹੈਗਾ 21/12/2020 ਦਾ ਆਇਆ ਹੋਇਆ। ਇਹਨਾਂ ਨੇ ਡੇਟ ਪਾਈ ਹੋਈ ਹੈ ਲੇਕਿਨ ਅਪਡੇਟ ਇਹ ਹੁਣੀ ਸਾਈਟ ਤੇ ਹੋਇਆ ਹੈਗਾ। ਪਬਲਿਕ ਨੋਟਿਸ 3704 ਮਾਸਟਰ ਕੈਡਰ ਪੋਸਟਾਂ ਦੇ ਲਿਖਤੀ ਟੈਸਟ ਸੰਬੰਧੀ। ਤਾਂ ਇੱਥੇ ਲਿਖਿਆ ਹੋਇਆ ਹੈ ਕਿ ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ ਮਿਤੀ 28/2/2020 ਨੂੰ 3704 ਮਾਸਟਰ ਕੈਡਰ ਅਸਾਮੀਆਂ ਦੀ ਭਰਤੀ ਲਈ ਵਿਗਿਆਪਨ ਦਿੱਤਾ ਗਿਆ ਸੀ। ਇਸ ਸੰਬੰਧੀ ਵਿਭਾਗ ਵੱਲੋਂ ਮਿਤੀ 25/11/2020 ਨੂੰ ਡੇਟਸ਼ੀਟ ਜਾਰੀ ਕੀਤੀ ਗਈ ਸੀ, ਪਰ ਹੁਣ ਕੁਝ ਤਕਨੀਕੀ ਅਤੇ ਨਾ ਟਾਲੇ ਜਾ ਸਕਣ ਵਾਲੇ ਕਾਰਨਾਂ ਕਰਕੇ ਪਹਿਲਾਂ ਜਾਰੀ ਕੀਤੀ ਡੇਟਸ਼ੀਟ ਵਿੱਚ ਅੰਸ਼ਿਕ ਸੋਧ ਕੀਤੀ ਜਾਂਦੀ ਹੈ। ਤਾਂ ਡੇਟਸ਼ੀਟ ਵਿੱਚ ਜਿਹੜੀ ਹੈ ਥੋੜ੍ਹੀ ਜਿਹੀ ਸੋਧ ਇਹਨਾਂ ਨੇ ਕੀਤੀ ਹੈ। ਇੱਥੇ ਦੇਖੋ ਲਿਖਿਆ ਹੋਇਆ ਤੇ ਹੁਣ ਇਹਨਾਂ ਸਮਿਆਂ ਸੰਬੰਧੀ ਵਿਸ਼ਿਆਂ ਦਾ ਲਿਖਤੀ ਟੈਸਟ ਹੇਠ ਲਿਖੀਆਂ ਮਿਤੀਆਂ ਅਨੁਸਾਰ ਹੋਵੇਗਾ। ਤਾਂ ਟੈਸਟ ਦੇ ਵਿੱਚ ਜਿਹੜਾ ਡੇਟ ਹੈਗੀ ਹੈ ਉਹ ਕੀ ਸੋਧ ਕੀਤੀ ਗਈ ਹੈ ਕਿ ਪੰਜਾਬੀ ਦਾ ਜਿਹੜਾ ਪੇਪਰ ਹੈ ਉਹ 27/12/2020 9:30 ਤੋਂ 12 ਵਜੇ ਤੱਕ ਸਵੇਰੇ ਜਿਹੜਾ ਉਹ ਹੋਏਗਾ। ਹਿੰਦੀ ਦਾ ਪੇਪਰ 27 ਦਸੰਬਰ 2020 ਜਿਹੜਾ ਟਾਈਮ ਉਹਨਾਂ ਦਾ ਹੈਗਾ 2 ਤੋਂ 4:30 ਵਜੇ ਤੱਕ ਦੁਪਹਿਰ ਦਾ ਰੱਖਿਆ ਗਿਆ। ਅਤੇ ਅੰਗਰੇਜ਼ੀ ਵਾਲੇ ਜਿਹੜੇ ਹੈਗੇ ਆ ਉਹਨਾਂ ਦਾ 28 ਦਸੰਬਰ 2020 9:30 ਤੋਂ 12 ਵਜੇ ਤੱਕ ਸਵੇਰ ਦਾ ਟਾਈਮ ਜਿਹੜਾ ਉਹਨਾਂ ਨੇ ਇੱਥੇ ਰੱਖਿਆ। ਤਾਂ ਇਹ ਡੇਟਸ਼ੀਟ ਦੇ ਵਿੱਚ ਉਹਨਾਂ ਦੇ ਇੱਥੇ ਸੋਧ ਕੀਤੀ ਹੈ। ਅਤੇ ਪਲੱਸ ਇਹਦੇ ਵਿੱਚ ਇੱਕ ਜਿਹੜੀ ਇੰਪੋਰਟੈਂਟ ਇਨਫੋਰਮੇਸ਼ਨ ਦਿੱਤੀ ਹੈ ਉਹ ਇਹ ਹੈਗੀ ਹੈ ਕਿ ਉਪਰੋਕਤ ਵਿਸ਼ਿਆਂ ਵਿੱਚ ਅਪਲਾਈ ਕਰ ਚੁੱਕੇ ਉਮੀਦਵਾਰਾਂ ਨੂੰ ਰੋਲ ਨੰਬਰ ਜਿਹੜੇ ਆ ਉਹ ਜਾਰੀ ਕਰ ਦਿੱਤੇ ਗਏ ਨੇ। ਐਡਮਿਟ ਕਾਰਡ ਜਿਹੜੇ ਆ 3704 ਮਾਸਟਰ ਕੈਡਰ ਵਾਲਿਆਂ ਦੇ ਆ ਚੁੱਕੇ ਨੇ। ਅਤੇ ਉਹ ਰੋਲ ਨੰਬਰ ਕਿਵੇਂ ਉਹਨਾਂ ਨੂੰ ਮਿਲੇਗਾ? ਉਮੀਦਵਾਰ ਵੱਲੋਂ ਰੋਲ ਨੰਬਰ ਰਜਿਸਟ੍ਰੇਸ਼ਨ ਕਰਨ ਸਮੇਂ ਬਣਾਏ ਗਏ ਅਕਾਊਂਟ ਵਿੱਚ ਡਾਊਨਲੋਡ ਪ੍ਰਿੰਟ ਕਰ ਸਕਣਗੇ। ਦੈਟ ਮੀਨਸ ਤੁਸੀਂ ਜਿੱਥੇ ਆਪਣਾ ਰਜਿਸਟ੍ਰੇਸ਼ਨ ਆਈਡੀ ਫਿਲ ਕਰਕੇ ਆਪਣਾ ਅਕਾਊਂਟ ਓਪਨ ਕਰ ਦਿਓ, ਉੱਥੇ ਓਪਨ ਕਰੋ ਤਾਂ ਉੱਥੇ ਤੁਹਾਡਾ ਐਡਮਿਟ ਕਾਰਡ ਦਾ ਆਪਸ਼ਨ ਉਹਨਾਂ ਨੇ ਤੁਹਾਨੂੰ ਦਿਖਾਈ ਦੇ ਰਿਹਾ ਹੋਏਗਾ। ਉੱਥੇ ਕਲਿੱਕ ਕਰਕੇ ਤੁਸੀਂ ਆਪਣਾ ਜਿਹੜਾ ਐਡਮਿਟ ਕਾਰਡ ਹੈ ਉਹ ਡਾਊਨਲੋਡ ਕਰ ਸਕਦੇ ਹੋ। ਜਾਰੀ ਕੀਤੀ ਗਈ ਰੋਲ ਨੰਬਰ ਸਲਿੱਪ ਵਿੱਚ ਪੇਪਰ ਦਾ ਸਮਾਂ ਅਤੇ ਸਥਾਨ ਵੀ ਦਰਸਾਇਆ ਗਿਆ ਹੈ। ਉੱਥੋਂ ਤੁਹਾਨੂੰ ਪਤਾ ਚੱਲ ਜਾਏਗਾ ਕਿ ਤੁਹਾਡੇ ਪੇਪਰ ਦੀ ਟਾਈਮਿੰਗ ਤੇ ਤੁਹਾਡਾ ਜਿਹੜਾ ਸੈਂਟਰ ਹੈ ਉਹ ਕਿਹੜਾ ਬਣਿਆ। ਉਮੀਦਵਾਰ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਰੋਲ ਨੰਬਰ ਸਲਿੱਪ ਪੇਪਰ ਵਾਲੇ ਦਿਨ ਨਾਲ ਲੈ ਕੇ ਆਉਣਾ ਯਕੀਨੀ ਬਣਾਉਣਗੇ। ਤੇ ਨਾਲ ਹੀ ਨੋਟ ਦਿੱਤਾ ਕਿ ਸਾਇੰਸ, ਮੈਥ ਤੇ ਸਮਾਜਿਕ ਸਿੱਖਿਆ ਵਿਸ਼ਿਆਂ ਦੀ ਡੇਟਸ਼ੀਟ ਦੀ ਅਗਲੀਆਂ ਮਿਤੀਆਂ ਦਾ ਐਲਾਨ ਜਲਦੀ ਕੀਤਾ ਜਾਵੇਗਾ। ਦੇਖੋ ਤੁਹਾਨੂੰ ਇੱਥੇ ਜਿਹੜੀ 3 ਇੰਪੋਰਟੈਂਟ ਇਨਫੋਰਮੇਸ਼ਨ ਜਿਹੜੀ ਇੱਥੇ ਨਿਕਲ ਕੇ ਆਈਆਂ ਨੇ, ਮੈਂ ਤੁਹਾਨੂੰ ਫਿਰ ਤੋਂ ਇੱਕ ਵਾਰ ਡਿਟੇਲ ਦੇ ਵਿੱਚ ਦੱਸਦਾ ਕਿ ਇੱਕ ਤਾਂ ਇਹ ਨਿਊਜ਼ ਆਈ ਹੈ ਕਿ 3 ਜਿਹੜੀਆਂ ਹੈਗੀਆਂ ਨੇ ਪੇਪਰ ਉਹਨਾਂ ਨੇ ਡੇਟਸ਼ੀਟ ਦਿੱਤੀ ਹੈ। ਪੰਜਾਬੀ ਦੀ 27 ਦਸੰਬਰ ਸਵੇਰ ਦਾ ਟਾਈਮ ਰੱਖਿਆ 9:30 ਤੋਂ 12, ਹਿੰਦੀ ਦਾ 27 ਦਸੰਬਰ ਸ਼ਾਮ ਦਾ ਯਾਨੀ ਕਿ ਦੁਪਹਿਰ ਦਾ ਟਾਈਮ ਰੱਖਿਆ ਗਿਆ 2 ਤੋਂ 4:30, ਇੰਗਲਿਸ਼ ਦਾ ਜਿਹੜਾ ਟਾਈਮ ਹੈਗਾ 28 ਦਸੰਬਰ ਦਾ ਸਵੇਰ ਦਾ ਟਾਈਮ ਰੱਖਿਆ ਗਿਆ 9:30 ਤੋਂ 12। ਅਤੇ ਇਹ 3 ਸਬਜੈਕਟ ਦੀ ਡੇਟਸ਼ੀਟ ਤਾਂ ਉਹਨਾਂ ਨੇ ਦੇ ਦਿੱਤੀ ਹੈ, ਲੇਕਿਨ ਸਾਇੰਸ, ਮੈਥ ਤੇ ਸਮਾਜਿਕ ਸਿੱਖਿਆ ਦੀ ਜਿਹੜੀ ਡੇਟਸ਼ੀਟ ਹੈਗੀ ਹੈ ਉਹ ਹਲੇ ਆਉਣਗੀਆਂ ਅਤੇ ਉਹਨਾਂ ਦੀ ਡੇਟ ਜਿਹੜੀ ਆ ਉਹ ਹਲੇ ਆਏਗੀ ਕਿ ਉਹਨਾਂ ਦਾ ਪੇਪਰ ਕਿਸ ਦਿਨ ਹੋਏਗਾ। ਠੀਕ ਹੈ, ਤਾਂ ਇਸ ਦੇ ਨਾਲ ਤੁਸੀਂ ਐਗਜ਼ਾਮੀਨੇਸ਼ਨ ਰਿਕਰੂਟਮੈਂਟ ਬੋਰਡ ਜਿਹੜੀ ਆਫੀਸ਼ੀਅਲ ਸਾਈਟ ਹੈ ਉੱਥੇ ਬਣੇ ਰਹੋ ਤਾਂ ਕਿ ਤੁਹਾਨੂੰ ਪਤਾ ਚੱਲਦਾ ਰਹੇ। ਇਹ ਨਹੀਂ ਸੋਚਣਾ ਕਿ ਇਹਨਾਂ ਤਿੰਨਾਂ ਦੇ ਪੇਪਰ ਦੇ ਜਿਹੜੀ ਡੇਟਸ਼ੀਟ ਆ ਉਹ ਪਹਿਲਾਂ ਵਾਂਗ ਰਹੇਗੀ, ਨਹੀਂ, ਚੇਂਜ ਹੋ ਚੁੱਕੀ ਹੈ ਅਤੇ ਉਹਦੀਆਂ ਜਿਹੜੀ ਡੇਟਸ ਆ ਉਹ ਆਉਣ ਵਾਲੇ ਟਾਈਮ ਦੇ ਵਿੱਚ ਅਪਲੋਡ ਕਰ ਦਿੱਤੀਆਂ ਜਾਣਗੀਆਂ। ਅਤੇ ਪਲੱਸ ਇੱਥੇ ਜਿਹੜੀ ਤੀਸਰੀ ਇਨਫੋਰਮੇਸ਼ਨ ਉਹਨਾਂ ਨੇ ਇਹ ਦਿੱਤੀ ਹੈ ਕਿ ਰੋਲ ਨੰਬਰ ਜਿਹੜੇ ਹੈਗੇ ਆ ਉਹ ਐਡਮਿਟ ਕਾਰਡ ਜਿਹੜੇ ਹੈਗੇ ਆ ਉਹ ਜਾਰੀ ਕਰ ਦਿੱਤੇ ਗਏ ਨੇ। ਤੁਸੀਂ ਆਪਣੇ ਅਕਾਊਂਟ ਦੇ ਵਿੱਚ ਆਪਣਾ ਰਜਿਸਟ੍ਰੇਸ਼ਨ ਟਾਈਮ ਜਿਹੜੀ ਤੁਹਾਡੀ ਲੌਗਇਨ ਆਈਡੀ ਸੀਗੀ ਉਹ ਭਰ ਕੇ ਆਪਣਾ ਅਕਾਊਂਟ ਓਪਨ ਕਰੋ ਤਾਂ ਉੱਥੇ ਤੁਹਾਨੂੰ ਆਪਣਾ ਰੋਲ ਨੰਬਰ ਮਿਲ ਜਾਏਗਾ। ਅਤੇ ਐਡਮਿਟ ਕਾਰਡ ਦੇ ਉੱਤੇ ਹੀ ਤੁਹਾਡਾ ਜਿਹੜਾ ਕਿਹੜਾ ਸੈਂਟਰ ਬਣਿਆ, ਕਿਹੜੀ ਟਾਈਮਿੰਗ ਹੈ ਤੁਹਾਡੇ ਐਗਜ਼ਾਮ ਦੀ, ਉਹ ਸਾਰਾ ਉੱਥੇ ਮੈਂਸ਼ਨ ਹੋਏਗਾ। ਇਸ ਸੀਗੀ ਇੰਪੋਰਟੈਂਟ ਇਨਫੋਰਮੇਸ਼ਨ ਜਿਹੜੀ 3704 ਮਾਸਟਰ ਕੈਡਰ ਦੇ ਐਗਜ਼ਾਮ ਦੇ ਰਿਲੇਟਡ ਸੀਗੀ। ਆਈ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ ਅਤੇ ਇਸ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਡੇਟਸ਼ੀਟ ਦੇ ਵਿੱਚ ਜੋ ਚੇਂਜ ਆਈ ਹੈ ਉਹਦੇ ਬਾਰੇ ਸਾਰਿਆਂ ਨੂੰ ਇਨਫੋਰਮੇਸ਼ਨ ਮਿਲ ਸਕੇ। ਅਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਥੈਂਕ ਯੂ।